ਇਹ ਗੁਰੂ ਨਾਨਕ ਪਵਿੱਤਰ ਜੰਗਲ ਹੈ ਜਿਹੜਾ ਕਿ ਪੂਰੀ ਆਸਥਾ ਤੇ ਸ਼ਰਧਾ ਦੇ ਨਾਲ ਬਣਾਇਆ ਜਾਂਦਾ ਤੇ ਪਾਲਿਆ ਜਾਂਦਾ ਤੇ ਇਹਦੇ ਵਿੱਚ ਜਿਹੜੇ ਜੀਵ ਜੰਤੂ ਵੀ ਤੁਸੀਂ ਦੇਖੇ ਆ ਇਹਦੇ ਵਿੱਚ ਨੈਸਟ ਨੇ ਘੋਸਲੇ ਨੇ ਦੋ ਤਿੰਨ ਅਸੀਂ ਦੇਖੇ ਚਿੜੀਆਂ ਵੀ ਇੱਥੇ ਹੁਣੇ ਵਿਜ਼ਿਟ ਕਰਕੇ ਗਈਆਂ ਪਰ ਇਹ ਸਾਰਾ ਇੱਕ ਰਹਿਣ ਬਸੇਰਾ ਇੱਕ ਤਰ੍ਹਾਂ ਦਾ ਗੁਰਦੁਆਰਾ ਬਣ ਜਾਂਦਾ ਕੁਦਰਤ ਦੇ ਲਈ ਜਿੱਥੇ ਹਰ ਤਰ੍ਹਾਂ ਦਾ ਜੀਵ ਜੰਤੂ ਜੋ ਵੀ ਆਵੇ ਉਹਨੂੰ ਰਹਿਣ ਲਈ ਥਾਂ ਮਿਲਦੀ ਹੈਬਿਟੈਟ ਮਿਲਦਾ ਤੇ ਖਾਣ ਪੀਣ ਦੇ ਅਨੇਕ ਅਨੇਕ ਪ੍ਰਕਾਰ ਦੇ ਉਹਨਾਂ ਦੇ ਆਪਣੇ ਭੋਜਨ ਨੇ ਕਿਸੇ ਨੂੰ ਪੱਤੇ ਪਸੰਦ ਨੇ ਸੋ ਇਹ ਪੱਤੇ ਕਈ ਤਰ੍ਹਾਂ ਦੇ ਛੋਟੇ ਮੋਟੇ ਜੀਵ ਜੰਤੂਆਂ ਦੀ ਖੁਰਾਕ ਵੀ ਬਣਦੇ ਨੇ ਪੱਤਿਆਂ ਤੇ ਤੁਸੀਂ ਨਿਸ਼ਾਨ ਦੇਖੋਗੇ ਵੀ ਕਈ ਜਗ੍ਹਾ ਤੋਂ ਖਾਧੇ ਹੋਏ ਨੇ ਸੋ ਇਹਦਾ ਮਤਲਬ ਇਹ ਹੈ ਵੀ ਇਹ ਜੰਗਲ ਆਪਣੇ ਆਪ 'ਚ ਇੱਕ ਈਕੋਸਿਸਟਮ ਤਰ੍ਹਾਂ ਡਿਵੈਲਪ ਹੋ ਚੁੱਕਿਆ ਕਈ ਪ੍ਰਕਾਰ ਦੇ ਇੱਥੇ ਕੀੜੇ ਨੇ ਜਿਹੜੇ ਸੋਇਲ ਦੇ ਵਿੱਚ ਚੰਗੀ ਮਿਹਨਤ ਮੁਸ਼ਕਤ ਦੇ ਨਾਲ ਮਿੱਟੀ ਨੂੰ ਇਸ ਤਰ੍ਹਾਂ ਦਾ ਬਣਾ ਦਿੰਦੇ ਨੇ ਕਿ ਸਾਲ ਬਾਅਦ ਮਿੱਟੀ ਦੀ ਰੰਗਤ ਹੈ ਜਿਹੜੀ ਉਹ ਕਮਾਲ ਦੀ ਆ ਜਾਂਦੀ ਹੈ ਅਤੇ ਇਹੀ ਮਿੱਟੀ ਹੈ ਜਿਹੜੀ ਫੋਰੈਸਟ ਦੀ ਹੋਰ ਗਰੋਥ ਦੇ ਵਿੱਚ ਇਹਨਾਂ ਨੂੰ ਨਿਊਟ੍ਰੀਸ਼ਨ ਦੇ ਕੇ ਇਹ ਜਿਹੜੇ ਦਰਖਤ ਨੇ ਜਿੰਨੇ ਬੂਟੇ ਨੇ ਇਹਨਾਂ ਨੂੰ ਤੰਦਰੁਸਤ ਵੀ ਕਰਦੇ ਇਹਨਾਂ ਦੀ ਗਰੋਥ ਵੀ ਵਧਾਉਂਦੇ ਆ ਅਤੇ ਬੂਟਿਆਂ ਦੇ ਜੋ ਤੁਸੀਂ ਦੇਖ ਰਹੇ ਉਹਦੀ ਹੈਲਥ ਹੈ ਜਿਹੜੀ ਉਹ ਵੀ ਜ਼ਬਰਦਸਤ ਕਰਦੇ ਮੈਨੇ ਆਪਣੇ ਘਰ ਮੇਂ ਜੰਗਲ ਲਗਾਇਆ ਇੱਕ ਦਿਨ ਮੈਨੇ ਦੇਖਾ ਦੋ ਇਤਨੀ ਬੜੀ ਚਿੜੀਆਂ ਆ ਕੇ ਬੈਠੀ ਹੈ ਮੈਂ ਉਹਨੂੰ ਪਹਿਚਾਨ ਨਹੀਂ ਸਕਦਾ ਥਾ ਪਤਾ ਚਲਾ ਵੋ ਹੌਰਨਬਿਲ ਹੈ ਮੈਨੇ ਹੌਰਨਬਿਲ ਕਦੇ ਜ਼ਿੰਦਗੀ ਮੈਂ ਦੇਖੀ ਹੀ ਨਹੀਂ ਉਹ ਹਮਾਰੇ ਸ਼ਹਿਤੂਤ ਕੇ ਪੇੜ ਪਰ ਆ ਕੇ ਬੈਠੀ ਹੋਈ ਥੀ ਜੈਸੇ ਜੈਸੇ ਜੰਗਲ ਬੜਾ ਹੋਤਾ ਹੈ ਉਸ ਪੇ ਆਨੇ ਵਾਲੇ ਚਿੜੀਓ ਕਾ ਸਾਈਜ਼ ਵੀ ਬੜਾ ਹੋਤਾ ਚਲਾ ਜਾਤਾ ਹੈ ਤੋ ਆਪ ਦੇਖਤੇ ਹੋ ਕਿ ਇਹ ਚਿੜੀਆ ਮੇਰੇ ਘਰ ਸੇ ਕੋਈ 30-40 ਕਿਲੋਮੀਟਰ ਦੂਰ ਰਹੀ ਹੋਗੀ ਕਾਰਬੇਟ ਨੈਸ਼ਨਲ ਪਾਰਕ ਮੈਂ ਹਮੇਸ਼ਾ ਉਹ ਕਦੇ ਨਹੀਂ ਆਈ ਔਰ ਮੈਨੇ ਛੋਟਾ ਸਾ ਇੱਕ ਜੰਗਲ ਕਿਆ ਬਣਾ ਦਿਆ ਸ਼ਹਿਰ ਕੇ ਬੀਚੋ ਬੀਚ ਮੇਂ ਆਜ ਉਸ ਪੇ ਆ ਕੇ ਹੌਰਨਬਿਲ ਬੈਠ ਰਹੀ ਹੈ